ਸ਼ੁਭਦੀਪ ਤੋਂ ਸਿੱਧੂ ਮੂਸੇਵਾਲਾ ਕਿਵੇਂ ਬਣਿਆ? ਲੋਕਾਂ ਦੀਆਂ ਦੁਆਵਾਂ ਨਾਲ ਥੋੜੇ ਆ, ਜਿਵੇਂ ਤੁਸੀਂ ਕ੍ਰਿਟਿਸਿਜ਼ਮ ਦੇ ਨਾਲ ਸਿੱਧੂ ਮੂਸੇਵਾਲਾ, ਨਹੀਂ ਨਹੀਂ ਮੈਂ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਮੈਂ ਤਾਂ ਸਵਾਲ ਕਰ ਰਿਹਾ, ਕਈ ਕੰਪਲੀਟ ਕਈ ਚੀਜ਼ਾਂ ਨੇ ਜਿਹੜੀ ਇਹਦੀ ਰਿਐਕਸ਼ਨ, ਮੈਂ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਮੈਂ ਸਿਰਫ ਸਵਾਲ ਕਰ ਰਿਹਾ, ਤੁਸੀਂ ਇਹਨੂੰ ਬਿਲਕੁਲ ਦਿਲ ਨਾਲ ਨਾ ਲਾਇਆ, ਨਹੀਂ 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 ਸਰ, ਤੁਸੀਂ ਤੁਹਾਡਾ ਹੱਕ ਬਣਦਾ, ਮੈਂ ਸਿਰਫ ਮੇਰੀ ਗੱਲ ਸੁਣੋ, ਮੈਂ ਪਬਲਿਕ ਇੰਟਰਸਟ 'ਚ ਮੈਂ ਸਵਾਲ ਕਰ ਰਿਹਾ, ਜੀ ਜੀ ਮੈਂ ਬਿਲਕੁਲ ਦਿਲ ਨਾਲ ਤੁਹਾਡਾ ਬਹੁਤ ਬਹੁਤ ਮਾਣ ਸਤਿਕਾਰ ਕਰਦਾ, ਵੀ ਤੁਸੀਂ ਮੈਨੂੰ ਇਹ ਕੁਐਸਚਨ ਪੁੱਛੇ ਤਾਂ ਮੈਨੂੰ ਕਲੀਅਰ ਕਰਨ ਦਾ ਮੌਕਾ ਮਿਲਿਆ, ਨਹੀਂ ਸ਼ਾਇਦ ਉਹੀ ਗੱਲ ਵੀ ਤਿੰਨ ਦੀ ਉਂਗਲੀ ਦਿਖ ਰਹੀ ਸੀ ਲੋਕਾਂ ਨੂੰ, ਤੁਹਾਡੇ ਮਾਧਿਅਮ ਨਾਲ ਲੋਕਾਂ ਤੱਕ ਸਹੀ ਚੀਜ਼ ਜਾਊਗੀ। ਕਈ ਵਾਰ ਇਨਸਾਨ ਦੇ ਅੰਦਰ ਅੱਛੀਆਂ ਚੀਜ਼ਾਂ ਹੁੰਦੀਆਂ ਬਟ ਉਹਨਾਂ ਨੂੰ ਐਕਸਪ੍ਰੈਸ ਕਰਨ ਲਈ ਵਜ੍ਹਾ ਨਹੀਂ ਮਿਲਦੀ, ਮੈਂ ਸ਼ਾਇਦ ਇੱਕ ਵਜ੍ਹਾ ਬਣ ਰਿਹਾ, ਮੇਰੇ ਨਾਲ ਸੇਮ ਹੀ ਹੁੰਦਾ ਜੀ ਆਲਵੇਸ, ਸੋ ਧੰਨਵਾਦ ਤੁਹਾਡਾ, ਤੁਸੀਂ ਵਜ੍ਹਾ ਬਣ ਰਹੇ ਹੋ ਵੀ, ਪਰ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕੋਈ ਮਸਲਾ ਨਹੀਂ ਏਦਾਂ ਦਾ ਕੋਈ। ਸ਼ੁਭਦੀਪ ਸਿੰਘ ਕੈਨੇਡਾ ਗਏ ਜੀ, ਗਏ ਪੜ੍ਹਨ ਸੀ ਜੀ, ਉੱਥੇ ਜਾ ਕੇ ਸਿੰਗਿੰਗ ਦਾ ਸ਼ੌਕ ਕਿਵੇਂ ਪਿਆ, ਔਰ ਉਹ ਕਿਹੜਾ ਗਾਣਾ ਸੀ ਜਿਹਦੇ ਤੁਹਾਨੂੰ ਲੱਗਦਾ ਕਿ ਪਹਿਲੀ ਵਾਰ ਤੁਹਾਨੂੰ ਕਿੱਕ ਮਿਲੀਗੀ, ਯਾਰ ਆਪਾਂ ਵਧੀਆ ਸਿੰਗਰ ਹੋ ਸਕਦੇ? ਨਹੀਂ ਮੈਂ ਕੈਨੇਡਾ ਜਾ ਕੇ ਗਾਉਣ ਨਹੀਂ ਲੱਗਿਆ ਜੀ, ਮੈਂ 5th ਕਲਾਸ ਤੋਂ ਗਾਉਣਾ, ਮੇਰਾ ਘੱਟੋ ਘੱਟ 14-15 ਸਾਲ ਦਾ ਸੰਘਰਸ਼ ਹੈ ਗਾਇਕੀ ਖੇਤਰ ਦੇ ਵਿੱਚ, ਮੈਂ ਛੋਟਾ ਹੁੰਦਾ ਗਾਉਂਦਾ ਰਿਹਾ, ਉਦੋਂ ਬਾਅਦ ਮੈਂ ਕਾਲਜ 'ਚ ਗਾਇਆ, ਉਦੋਂ ਬਾਅਦ ਮੈਂ ਬਾਹਰ ਜਾ ਕੇ ਮੇਰਾ ਸ਼ੌਂਕ ਸੀ, ਸੋ ਗਾਣੇ ਕਈ ਨੇ, ਸਾਰੇ ਗਾਣਿਆਂ ਨੇ ਬਹੁਤ ਯਾਨੀ ਕਿ ਇੱਕੋਦਮ ਹੀ ਬੂਮ ਦਿੱਤਾ, ਸੋਹਾ ਹੀ ਲਾ ਲਓ, ਸੋਹਾ ਹੀ ਗਾਣਾ ਬਹੁਤ ਯਾਨੀ ਕਿ ਲੋਕਾਂ ਨੇ ਪਿਆਰ ਕੀਤਾ ਉਸ ਚੀਜ਼ ਨੂੰ। ਉਹ ਹੋ ਜੇ ਥੋੜ੍ਹਾ ਜਿਹਾ ਲੋਕਾਂ ਨੂੰ ਸਾਡੇ ਰਾਹੀਂ ਵੀ ਸੁਣਾ, ਮੈਂ ਨਾ ਪਤਾ ਤੁਸੀਂ ਇਹ ਨਾ ਕਿਹਾ ਮੇਰਾ ਗਲਾ ਖਰਾਬ, ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਮੇਰਾ ਗਲਾ ਨਹੀਂ ਖਰਾਬ, ਮੇਰੀਆਂ ਵੋਕਲ ਕੋਰਡਸ ਥੋੜ੍ਹੀਆਂ ਸਵੈਲਡ ਸੀਗੀਆਂ, ਬੋਲ ਬੋਲ ਕੇ ਜਦੋਂ ਆਪਾਂ ਓਵਰ ਯੂਜ਼ ਕਰ ਲੈਂਦੇ ਗਲੇ ਦਾ, ਤਾਂ ਕਰਕੇ ਮੈਂ ਹਜੇ ਥੋੜ੍ਹਾ ਜਿਹਾ ਬੋਲਣ ਜੋਗਾ ਹੋਇਆ, ਗਾਉਣ ਜੋਗਾ ਜਦੋਂ ਹੋਇਆ ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਂ ਚੈਨਲ 'ਤੇ ਆ ਕੇ ਸੁਣਾ ਜੂੰਗਾ, 295 ਵੀ ਨਹੀਂ ਸੁਣਾਉਣਾ ਜਿਹੜਾ ਮੈਂ ਨਹੀਂ ਸੁਣਿਆ, ਮੈਂ ਉੱਦਾਂ ਹੀ ਕਹਿੰਦੇ ਉਹ ਗਾਣਾ ਇੱਦਾਂ ਵੀ ਉਹ 'ਚ ਮੇਰੇ ਫਾਦਰ ਸਾਹਿਬ ਮੈਨੂੰ ਕੁਐਸਚਨ ਕਰਦੇ ਵੀ ਦੱਸ ਪੁੱਤ ਤੇਰਾ ਹੈਡ ਡਾਊਨ ਕਾਸਟ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸਟ ਤੋਂ, ਅੱਜ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਤੇ ਕੌਣ ਕਾਸਟ ਤੋਂ, ਹੈ ਨਾ, ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਿਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ, ਮੁਸੀਬਤ ਤਾਂ ਮਰਦਾਂ ਦੇ ਪੈਂਦੀ ਰਹਿੰਦੀ, ਅੱਧਾ ਵੀ ਉਹਨਾਂ ਤੋਂ ਦੁਨੀਆ ਸਵਾਦ ਲੈਂਦੀ ਹੈ, ਨਾਲੇ ਜਿਹੜੇ ਰਸਤੇ 'ਤੇ ਤੂੰ ਮਰਿਆ ਤੂੰ ਤੁਰਿਆ ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ 'ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਠ ਮਿਲੂ। ਤੁਹਾਡੇ ਪੇਰੈਂਟਸ ਵੀ ਆ ਜੋ ਕੰਟਰੋਵਰਸੀਜ਼ ਤੁਹਾਡੀਆਂ ਹੁੰਦੀਆਂ, ਇਹਨਾਂ ਤੋਂ ਪਰੇਸ਼ਾਨ ਰਹਿੰਦੇ, ਹਰ ਮਾਂ ਬਾਪ ਥੋੜ੍ਹਾ ਪਰੇਸ਼ਾਨ ਹੋ ਜਾਂਦੇ? ਪਰੇਸ਼ਾਨ ਤਾਂ ਹੋਈ ਜਾਂਦੇ ਜੀ, ਮੈਂ ਇੱਕ ਸਿੰਗਲ ਚਾਈਲਡ ਆ ਮੇਰੇ ਮਾਤਾ ਪਿਤਾ ਦਾ, ਸੋ ਥੋੜ੍ਹਾ ਜਿਹਾ ਉਹਨਾਂ ਨੂੰ ਇਸ ਚੀਜ਼ ਦੀ ਘਬਰਾਹਟਾ ਹੋ ਜਾਂਦੀ ਹੈ, ਜੋ ਤੁਹਾਡੇ ਕੋਲ ਖਾਣ ਪਾਉਣ ਨੂੰ ਬਹੁਤ ਘੱਟ ਹੁੰਦਾ ਤਾਂ ਥੋੜ੍ਹਾ ਸਟ੍ਰੈਸ ਤਾਂ ਹੋ ਹੀ ਜਾਂਦਾ, ਪਰ ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਵੀ ਇਹਦੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਵੀ ਚੀਜ਼ਾਂ ਕਈ ਵਾਰੀ ਆਊਟ ਆਫ ਦਾ ਵੇ ਹੋ ਜਾਂਦੀਆਂ ਨੇ ਆਪ ਹੀ, ਕਈ ਵਾਰੀ ਕਈਆਂ ਚੀਜ਼ਾਂ ਦਾ ਮਤਲਬ ਕੁਛ ਹੋਰ ਨਿਕਲ ਜਾਂਦਾ ਜੋ ਆਪਾਂ ਸਮਝਾਉਣਾ ਚਾਹੁੰਦੇ ਹਾਂ, ਉੱਥੋਂ ਲੈਦਾ ਚੱਲ ਜਾਂਦਾ। ਕਦੀ ਐਸੇ ਹੋਇਆ ਕਿ ਪੇਰੈਂਟਸ ਬਹੁਤ ਪਰੇਸ਼ਾਨ ਹੋ ਗਏ ਹੋਣ ਔਰ ਤੁਹਾਨੂੰ ਕਿਹਾ ਹੋਇਆ ਕਿ ਯਾਰ ਤੂੰ ਬੰਦ ਕਰ, ਇਹ ਸਭ ਅਸੀਂ ਬਾਰ ਬਾਰ ਨਹੀਂ ਚੱਲ ਸਕਦੇ? ਨਹੀਂ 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 ਕਦੇ ਇਹੋ ਜਿਹੇ ਨਹੀਂ, ਸਪੋਰਟਿਵ ਨਹੀਂ ਕਰਦੇ ਮੇਰੇ, ਜਾਂ ਮਜਬੂਰੀ 'ਚ ਸਪੋਰਟ ਕਰਨਾ ਪੈਂਦਾ? ਨਹੀਂ ਨਹੀਂ ਘਰਦੇ ਕਹਿੰਦੇ ਨੇ ਵੀ ਉਹ ਸਾਨੂੰ ਪਤਾ ਕੁਛ ਨਹੀਂ ਹੁੰਦਾ, ਕਦੇ ਉਹ ਤਾਂ ਹੋਇਆ ਵੀ ਕੁਛ ਨਹੀਂ, ਵੀ ਕੋਈ ਸਾਨੂੰ ਪਤਾ ਵੀ ਠੀਕ ਹੋਊਗਾ ਸਾਰਾ ਕੁਛ। ਮੰਮੀ ਨੇ ਜਦੋਂ ਸਰਪੰਚ ਬਣਨਾ ਸੀ ਤੇ ਉਦੋਂ ਵੀ ਗੱਲ ਆਈ ਕਿ ਜੀ ਗਨ ਕਲਚਰ ਵਾਲੇ ਗਾਣੇ ਗਾਉਂਦਾ ਮੁੰਡੇ, ਉਦੋਂ ਸਿੱਧੂ ਮੂਸੇ ਵਾਲੇ ਨੇ ਕਿਹਾ ਕਿ ਨਹੀਂ ਹੁਣ ਨਹੀਂ ਗਾਏਗਾ ਜ਼ਿਆਦਾ ਗਾਣੇ, ਲੇਕਿਨ ਫਿਰ ਗਾਉਣ ਲੱਗੇ? ਨਹੀਂ ਨਹੀਂ ਮੈਂ ਕਦੋਂ ਕਿਹਾ ਜੀ ਮੈਂ ਗਾਣੇ ਨਹੀਂ ਗਾਉਂਗਾ, ਮੈਨੂੰ ਹਥਿਆਰ? ਨਹੀਂ ਨਹੀਂ ਗਾਣੇ ਨਹੀਂ, ਹਥਿਆਰਾਂ ਵਾਲੇ ਜ਼ਿਆਦਾ। ਨਹੀਂ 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 ਹਥਿਆਰ ਯਾਰ, ਤੁਹਾਨੂੰ ਪਤਾ ਕੀ ਗੱਲ ਹੈ ਸਰ, ਵੀ ਆਪਣੀ ਸਾਡੀ ਕੌਮ ਇਹੋ ਜਿਹੀ ਹੈ ਵੀ ਸਾਨੂੰ ਤਾਂ ਹਥਿਆਰ ਆ ਮੈਨੂੰ, ਜੇ ਅਸੀਂ ਅਸੀਂ ਵੀ ਸਾਡਾ ਤਾਂ ਸਾਡੇ ਖੂਨ ਦਾ ਹਿੱਸਾ ਨੇ, ਸਾਡੇ ਜਿਸਮ ਦਾ ਹਿੱਸਾ ਨੇ ਹਥਿਆਰ, ਸਾਹਮਣੇ ਹਾਂ ਕਿਉਂ ਸਾਰੀ ਹੈ ਜੀ, ਕਿਹੜੀ ਗੱਲ ਤੋਂ ਸਾਰੀ ਹੈ? ਹਾਂ ਕਿਸੇ 'ਤੇ ਹਥਿਆਰ ਨਜਾਇਜ਼ ਕਰਦੇ ਹਾਂ, ਮਾੜੀ ਗੱਲ ਹੈ, ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਹਥਿਆਰ ਰੱਖਣਾ ਇਜ਼ ਨੋਟ ਅ ਕ੍ਰਾਈਮ, ਜੇ ਕ੍ਰਾਈਮ ਹੈ ਤਾਂ ਸਰਕਾਰ ਕਿਉਂ ਪ੍ਰੋਵਾਈਡ ਕਰਵਾਉਂਦੀ ਹੈ ਹਥਿਆਰ, ਕਿਉਂ ਲਾਇਸੈਂਸ ਦਿੰਦੀ ਹੈ, ਕਿਉਂ ਲੱਖ ਲੱਖ ਰੁਪਈਆ ਰੈੱਡ ਸਿਕਿਉਰਟੀ ਦੀਆਂ ਫੀਸਾਂ ਭਰਵਾਉਂਦੀ ਹੈ ਰੈੱਡ ਕਰਾਸ ਦੀਆਂ, ਇੰਨੇ ਇੰਨੇ ਪੈਸੇ ਲੈ ਕੇ ਅਤੇ ਇੰਨੇ ਇੰਨੇ ਮਹਿੰਗੇ ਹਥਿਆਰ ਕਰੇ ਹੋਏ ਨੇ, ਕਿਉਂ ਵੇਚਦੀ ਹੈ ਸਰਕਾਰ? ਸੋ ਇਹ ਗੱਲਾਂ ਜੇ ਇੰਨੀ ਮਾੜੇ ਹੋਣ ਨਾ, ਮਾੜੀ ਬੰਦੇ ਦੀ ਸੋਚ ਹੁੰਦੀ ਹੈ ਜੀ, ਐਜੂਕੇਸ਼ਨ ਪ੍ਰੋਵਾਈਡ ਕਰਨੀ ਚਾਹੀਦੀ ਹੈ ਜਵਾਕਾਂ ਨੂੰ ਵੀ, ਜਦੋਂ ਤੁਸੀਂ ਬੱਚਿਆਂ ਨੂੰ ਇੱਕ ਚੀਜ਼ ਤੋਂ ਰੋਕੀ ਨੂੰ ਵੀ ਨਾ ਬੇਟਾ ਇਹ ਮਾੜੀ ਗੱਲ ਹੈ, ਉਹ ਪੱਕੀ ਗੱਲ ਉੱਧਰ ਨੂੰ ਜਾਊਗਾ, ਕਿਉਂਕਿ ਸਾਡੇ ਅਸੀਂ ਇਹ ਸਾਡੀ ਹਿਊਮਨ ਨੇਚਰ ਹੈ, ਜਿਹੜੀ ਚੀਜ਼ ਤੋਂ ਸਾਨੂੰ ਲੋਕ ਰੋਕਦੇ ਨੇ ਨਾ, ਅਸੀਂ ਉੱਧਰ ਕਰਿਓਸਿਟੀ ਵੱਧਦੀ ਵੀ, ਇਹਦਾ ਕੀ ਇਹੋ ਜਿਹਾ ਦੇਖੀਏ ਨੂੰ ਚੱਕ ਕੇ। ਤੁਹਾਨੂੰ ਸ਼ੌਕ ਹੈ ਵੈਸੇ ਵਾਕਈ ਹਥਿਆਰਾਂ ਨਾਲ, ਤੁਹਾਨੂੰ ਵਧੀਆ ਲੱਗਦਾ? ਮੈਨੂੰ ਵਧੀਆ ਲੱਗ ਰਿਹਾ, ਮੈਨੂੰ ਤਾਂ ਸ਼ੌਕ ਹੈ ਇਸ ਚੀਜ਼ ਦਾ, ਹੁਣ ਮੇਰੇ ਸੇਫਟੀ ਰੀਜ਼ਨਸ ਕਰਕੇ ਮੈਨੂੰ ਰੱਖਣਾ ਪੈਂਦਾ, ਪਰ ਉਦਾਂ ਵੈਸੇ ਸ਼ੌਕ ਹੈ। ਹਾਂ ਜੇ ਮੈਨੂੰ ਸ਼ੂਟਿੰਗ ਦਾ ਸ਼ੂਟਰ ਦਾ ਮੈਨੂੰ ਮੌਕਾ ਨਹੀਂ ਮਿਲਿਆ ਤਾਂ ਮੈਂ ਸ਼ੂਟਿੰਗ ਕਰਨੀ ਸੀ, ਹੁਣ ਮੈਂ ਸ਼ੂਟਰ ਹੁੰਦਾ, ਤੇ ਮੈਂ ਬਹੁਤ ਵਧੀਆ ਸ਼ੂਟਰ ਹਾਂ। ਹੋਰ ਕਿਸ ਕਿਸ ਚੀਜ਼ ਦਾ ਸ਼ੌਕ ਹੈ? ਗੱਡੀਆਂ ਦਾ ਵੀ ਬੜਾ ਸ਼ੌਕ ਹੈ। ਨਹੀਂ ਮੈਨੂੰ ਖੇਤੀ ਦਾ, ਮੈਂ ਗੱਡੀਆਂ ਦਾ ਸ਼ੌਕ ਸੀ, ਮੈਂ ਹੁਣ ਉਸ ਚੀਜ਼ ਉਸ ਫੇਸ 'ਚੋਂ ਲੰਘ ਚੁੱਕਿਆ, ਹੁਣ ਮੈਨੂੰ ਖੇਤੀ ਦਾ ਥੋੜ੍ਹਾ ਬਹੁਤ, ਜ਼ਮੀਨ ਦਾ, ਘਰ ਦੇ ਕੰਮਾਂ ਦਾ। ਸਿੱਧੂ ਤੁਹਾਡੇ ਲਈ ਰਾਹ ਇੰਨੀ ਆਸਾਨ ਨਹੀਂ ਹੈ, ਆਲ ਆਫ ਸਡਨ
ਇਹ ਪਿੰਡ ਦੀ ਸਰਪੰਚੀ ਦੀ ਪਿੰਡ ਦੀ ਇਲੈਕਸ਼ਨ ਤੋਂ ਵੱਡੀ ਚੀਜ਼ ਹੈ। ਸੋ ਮੈਨੂੰ ਇਹ ਨਹੀਂ, ਪੈਰਾਸ਼ੂਟ ਵਾਲੇ ਉਹ ਹੁੰਦੇ ਨੇ ਜਿਨ੍ਹਾਂ ਨੇ ਕਦੇ ਪਿੰਡ ਲੈਵਲ ਤੇ ਸਰਪੰਚੀ ਨਹੀਂ ਲੜੀ ਤੇ ਸਿੱਧੇ MLA ਤੇ ਅੜ ਗਏ ਜਾਂ ਸਿੱਧੇ MP ਲੜਨ ਲੱਗ ਗਏ ਜਿਵੇਂ ਸਨੀ ਦਿਓਲ ਆਇਆ ਸੀ। ਫਿਰ ਉਹ ਬਾਕੀ ਕਾਂਗਰਸੀ ਕਿਉਂ ਕਹਿੰਦੇ ਪੈਰਾਸ਼ੂਟ ਰਾਈ? ਉਹਨਾਂ ਨੂੰ ਲੱਗਦਾ ਜੀ ਉਹਨਾਂ ਨੇ ਕਹਿਣੀ ਉਹਨਾਂ ਦੀ ਜਗ੍ਹਾ ਲੈ ਗਿਆ ਜੀ ਮੈਂ। ਸੋ ਤਾਂ ਕੌਣ ਕਹਿਣਗੇ? ਤੁਹਾਡੇ ਯੂਥ ਦੇ ਪ੍ਰਧਾਨ ਆਏ, ਉਹ ਤੁਹਾਡੇ ਕਿਸੇ ਜਿਹਨੂੰ ਟਿਕਟ ਨਹੀਂ ਮਿਲਿਆ ਉਹਨੂੰ ਚਹਿਲ ਸਾਹਿਬ ਦੀ ਉਹਨਾਂ ਦੀ ਕਹਿ ਗਏ ਵੀ ਇਹਨਾਂ ਨੂੰ ਟਿਕਟ ਮਿਲਣਾ ਚਾਹੀਦਾ, ਹੱਕ ਮਾਰ ਲਿਆ। ਦੇਖੋ ਜੀ ਉਹਨਾਂ ਦਾ ਫਰਜ਼ ਬਣਦਾ ਹੈ, ਉਹ ਮੰਗ ਸਕਦੇ ਨੇ, ਮੰਗਣਾ ਸਾਰਿਆਂ ਨੇ, ਮੇਰਾ ਵੀ ਫਰਜ਼ ਬਣਿਆ, ਮੈਂ ਮੰਗਿਆ, ਮੈਨੂੰ ਮਿਲੇਗੀ, ਉਹਨਾਂ ਨੂੰ ਨਹੀਂ ਮਿਲੀ ਉਹਨਾਂ ਦੀ ਕਿਸਮਤ ਸੀ। ਜਦੋਂ ਤੁਸੀਂ ਕਾਂਗਰਸ ਜੁਆਇਨ ਕੀਤੀ ਜੀ, ਕਿਹਾ ਗਿਆ ਕਿ ਯੂਥ ਆਈਕਨ ਹੈ ਜੀ, ਮੇਰੇ ਮਨ 'ਚ ਇੱਕ ਸਵਾਲ ਆਇਆ ਕਿ ਯਾਰ ਕਾਂਗਰਸ 'ਚ ਹਥਿਆਰਾਂ ਵਾਲੇ ਯੂਥ ਆਈਕਨ ਆਉਣ ਲੱਗ ਗਏ, ਤੁਸੀਂ ਐਜ਼ ਏ ਯੂਥ ਆਈਕਨ ਪੰਜਾਬ ਦੇ ਯੂਥ ਨੂੰ ਪੋਲੀਟਿਕਸ 'ਚ ਆ ਕੇ ਕਿਸ ਰਾਏ ਜਾਂ ਕਿਸ ਕਿਸ ਮੰਤਵ ਨਾਲ ਤੁਸੀਂ ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਂ ਉਹਨਾਂ ਨੂੰ ਗਾਈਡ ਕਰੋ? ਮੈਂ ਤੁਹਾਨੂੰ ਦੱਸਾਂ ਜੀ, ਜਿੱਦਣ ਮੈਂ ਕਾਂਗਰਸ ਦੇ ਵਿੱਚ ਆਇਆ ਮੇਰੇ ਤੇ ਟਵੀਟਾਂ ਹੋਈਆਂ ਵੀ ਗੈਂਗਸਟਰ ਨੂੰ ਪਾਰਟੀ ਸ਼ਾਮਲ ਕਰਵਾ ਲਿਆ ਇਹ ਹਥਿਆਰਾਂ ਵਾਲੇ ਕੀ ਕਰਨਗੇ। ਸੋ ਮੇਰਾ ਉਹਨਾਂ ਨੂੰ ਇੱਕੋ ਹੀ ਕੁਐਸਚਨ ਸੀ ਵੀ ਚਲੋ ਜੀ ਮੈਂ ਹਥਿਆਰ ਹਾਂ, ਮੇਰੇ 'ਚ 100 ਲੂਪ ਹੋਲਸ ਨੇ, ਮੇਰੇ 100 ਕਮੀਆਂ ਨੇ, ਉਹਨੂੰ ਰੱਖੋ, ਮੈਂ ਬਹੁਤ ਬੁਰਾ ਇਨਸਾਨ ਹਾਂ, ਮੈਨੂੰ ਰੱਖਤਾ ਸਾਈਡ 'ਤੇ। ਮੈਂ ਹੁਣ ਤੁਹਾਡੀ ਗੱਲ ਕਰਦਾ, ਤੁਸੀਂ ਬਹੁਤ ਚੰਗੇ, ਤੁਸੀਂ ਕਦੇ ਹਥਿਆਰ ਨਹੀਂ ਚੱਕਿਆ, ਤੁਸੀਂ ਕੀ ਕੀਤਾ ਪੰਜਾਬ ਲਈ? ਤੁਸੀਂ 4.5 ਸਾਲ ਮੁੱਖ ਮੰਤਰੀ ਰਹੇ, ਤੁਸੀਂ 4.5 ਸਾਲ MP ਦੀਆਂ ਸੀਟਾਂ 'ਤੇ ਰਹੇ, 4.5 ਸਾਲ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਅਹੁਦੇ ਤੇ ਰਹੇ ਹੋ ਕਿਸੇ ਨਾ ਕਿਸੇ 'ਤੇ, ਮੈਂ ਸਾਰਿਆਂ ਦੀ ਗੱਲ ਕਰਦਾ, 4.5 ਸਾਲ BJP, 4.5 ਸਾਲ ਅਕਾਲੀ ਦਲ, ਜਿਹੜੇ ਮੇਰੇ 'ਤੇ ਸਵਾਲ ਚੱਕਦੇ ਨੇ, ਤੁਸੀਂ ਪੰਜਾਬ ਦੀ ਬਿਹਤਰੀ ਲਈ ਕੀ ਕੀਤਾ? ਮੈਨੂੰ ਇੱਕ ਕੁਸ਼ਚਨ, ਤੁਹਾਡੇ ਤੋਂ ਲੋਕ ਨਾਰਾਜ਼ ਕਿਉਂ ਨੇ? ਮੈਂ ਤਾਂ ਹਥਿਆਰ ਵਾਲਾ, ਮੈਂ ਤਾਂ ਲੋਕ ਖੁਸ਼ ਨੇ। ਸੋ ਇਹੀ ਗੱਲ ਹੈ ਵੀ ਜਦੋਂ ਆਪਾਂ ਕਿਤੇ ਕਿਸੇ ਨਾ ਕਿਸੇ ਨੂੰ ਕਹਿ ਦਿੰਦੇ ਹਾਂ, ਇਹ ਪਤਾ ਤੁਹਾਡੇ ਲੋਕ, ਤੁਹਾਡੀ ਦੁਨੀਆ, ਤੁਹਾਡੇ ਫੋਲੋਅਰ ਹੈ? ਨਹੀਂ, ਮੈਂ ਤੁਹਾਨੂੰ ਦੱਸਦਾ, ਰਜਨੀਕਾਂਤ ਮੁੱਖ ਮੰਤਰੀ ਬਣਿਆ, ਰਜਨੀਕਾਂਤ ਵੀ ਹਥਿਆਰ ਐਂ ਕਰਦਾ, ਉਹ ਤਾਂ ਸਿਗਰਟ ਸਿੱਟ ਕੇ ਮੂੰਹ ਚਲਾਉਂਦਾ, ਉਹ ਮੁੱਖ ਮੰਤਰੀ ਕਿਵੇਂ ਬਣ ਗਿਆ? ਸੋ ਸਰ ਇੱਕ ਕਿਰਦਾਰ ਹੈ, ਇੱਕ ਪਰਦੇ ਔਰ ਹਕੀਕਤ 'ਚ ਫਰਕ ਹੁੰਦਾ? ਨਹੀਂ ਨਹੀਂ, ਉਹ ਪਰਦਾ ਥੋੜ੍ਹੀ ਨਹੀਂ, ਉਹ ਪਰਦਾ ਤੇ ਹਕੀਕਤ, ਉਹ ਤੂੰ, ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ, ਲਾਈਵ ਐਗਜ਼ਾਮਪਲ ਦਿੱਤੀ, ਕਈ ਐਕਟਰ ਨੇ ਜਿਹੜੇ ਮੁੱਖ ਮੰਤਰੀ ਤੱਕ ਬਣੇ ਨੇ, ਯਾਨੀ ਕਿ ਨੌਰਥ ਦੇ ਵਿੱਚ। ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਲੋਕ ਕਹਿਣਗੇ ਵੀ ਉਹ ਕਲਾਕਾਰ ਹੈ ਜੀ ਗਾਉਣ ਵਾਲਾ, ਗਾਉਣ ਵਾਲਾ ਯਾਰ ਮੈਂ, ਮੇਰੀ ਮਾਂ ਦੇ ਢਿੱਡੋਂ ਗਾਉਣ ਵਾਲਾ ਥੋੜ੍ਹੀ ਜੰਮਿਆ ਸੀ, ਮੈਂ ਉਹ ਗੁਣ ਮੇਰੇ 'ਚ ਆਇਆ, ਮੈਂ ਉਹਨੂੰ ਸ਼ਾਰਪ ਕੀਤਾ, ਪੈਦਾ ਕਰਿਆ, ਲਿਖਣ ਦਾ ਗੁਣ ਮੈਂ ਉਹਦੇ 'ਚ ਪੈਦਾ ਕਰਿਆ। ਇਹ ਵੀ ਹੋ ਸਕਦਾ ਮੈਂ ਇਹ ਵੀ ਅਡੋਪਟ ਕਰ ਲਾਂ, ਜਿਹੜਾ ਬੰਦਾ ਅਡੋਪਟ ਹੀ ਕਰਨ ਲੱਗ ਗਿਆ ਇਨਵਾਇਰਮੈਂਟ ਨੂੰ, ਕਿ ਮੈਂ ਪੋਲੀਟਿਕਸ ਨੂੰ ਅਡੋਪਟ ਕਰ ਲਾਂ, ਇੱਦੂ ਵਧੀਆ ਅਡੋਪਟ ਕਰ ਲਾਂ। ਸੋ ਇਹ ਅਜੇ ਉਹੀ ਗੱਲ ਹੈ, ਜਿਹਨੇ ਬੈਟਿੰਗ ਹੀ ਨਹੀਂ ਕੀਤੀ ਉਹਦਾ ਪਹਿਲਾਂ ਤੁਸੀਂ ਕਿਵੇਂ ਕਹਿ ਦਿਓਗੇ ਵੀ ਇਹ ਵਧੀਆ ਖੇਡੂ ਜਾਂ ਮਾੜਾ ਖੇਡੂ? ABP News, आपको रखे आगे।